हाँ जी सत श्री अकाल दोस्तों, तुसी देख रहे हो अपने यूट्यूब चैनल दिलजोत परमार। दोस्तों आज दी वीडियो असीं लैके आए हाँ 11th क्लास का सितंबर पेपर पंजाबी लाजमी, जो कि थोड़ी स्क्रीन के उत्ते आ। चलो इहनू सोल्व करते हैं। 80 नंबर का थोड़ा पेपर होगा, सो 5 नंबर होणगे थोड़े राइटिंग दे, 3 घंटे थानू मिलणगे पेपर दे। ठीक है, तो नैक्सट पेपर जिहड़ा भी है थोड़ा कमेंट कर दिओ, आपां जरूर लैके आवांगे। तो वीडियो में लाइक जरूर करके रखियो, ठीक है, क्योंकि वीडियो में लाइक नहीं करूँगे तो फिर आप होर पेपर थोड़े नहीं लिया सकेंगे। तो वीडियो में जरूर लाइक करो। तो हुण शुरू करते हैं, हेठ लिखे प्रश्न के एक या दो शब्दों में उत्तर दिओ। चढ़ चुबारे सुहाग विच ती किनू संबोधन कर रही है। ठीक है, सो फस्ट का आंसर तुसी देख सकते हो, थोड़ी स्क्रीन के उत्ते लिख रहा हाँ मैं। इत्थे देखो, बाबल माँ, बाबल माँ। ठीक है, तो दूसरा लिखो चाचे ते, दो मिनट, चाचे ते चाची नू। ठीक है, सो किनू, बाबल माँ चाचे ते चाची नू। ते नैक्सट आ जूगा जी, मत्थे ते चमकन वाल घोड़ी विच सेहरा किस दे सिर ते सजाया जा रहा। ठीक है, किदे सजाया जा रहा, मुंडे दे। ठीक है, ब्याह वाले मुंडे दे, या तुसी इदां मुंडे दे भी लिख दो। एक जानवर ऐसा जिसकी दुम पर पैसा, बुझार तो बुझो कौन है, मोर। बट दोस्तों मैनू एक आही आ कि बुझारता तो आपां नू है नहीं, तो मैं थोड़ा जिहा कन्फ्यूजन लग रहा। एक पेपर होर अपने को, जो तुसी कहो वह भी आप पा देंगे। ऑक्शन शब्द का पंजाबी रूप विच लिखो। ऑक्शन नू की कहिंदे पंजाबी रूप च, पंजाबी च कहिंदे नीलामी। ठीक है, नीलामी, जिवें तुसी अपनी स्क्रीन के उत्ते देख सकते हो स्पैलिंग। नैक्सट आ जूगा, इट इज़ फॉर ऑफिस यूज ओनली। इहदा की होगा, इहदा आंसर हैगा जी, यह केवल दफ्तरी, यह केवल दफ्तरी दफ्तरी वरतों लई है। ठीक है, वरतों लई है, लई है। हुण एक बार दोबारा सुन लो, यह केवल दफ्तरी वरतों लई है। हुण आ जांदे जी नैक्सट, बी एनुअल दा पंजाबी रूप डैश है। सो एक खाली थामत की आऊगा जी, साल। ठीक है, साल च दो बारी, जो चीज़ साल च दो बारी होंदी है उन्हूं बी एनुअल कहिंदे आ। ते नैक्सट आ जांदा जी, सावण भादो बहुत चलत है। ठीक है, डैश बुझात पूरी करो। ठीक है, की आऊगा, सो दोस्तों इत्थे की आऊगा, पो माघ विच थोड़ी, विच थोड़ी, थत्था वा इत्थे थोड़ी। ठीक है, थोड़ी बुक च भी मिल जू बुझाता, सावन भादो बहुत चलत है। ठीक है, पो माघ विच थोड़ी। तो आ यार, मैनू आह नहीं समझ आ रहा, सिलेबस से तो बुझारता है नहीं, एज की आवा। तो मैं एक होर पेपर आ, जे तुसी कहोगे तो मैं वह भी पा दूंगा, फफे कुटनिया डैश कथा दियाँ पात्र हैं। ठीक है, सो केड़ी कथावां दे, ए हैगा जी अपनी परी कथावां दे, परी कथा, परी कथा दी पात्र हैं, या तुसी इहदा नाम लिख सकते हो नील कमल कथा। ठीक है, सो उस तो बाद आजूगा जी, ऊठ दे मूँह विच जीरा। ठीक है, इत्थे जीरा आऊगा, जीरा देना। नैक्सट आजूगा जी, हनाक्ष तपस्या करन लई केड़े पर्वत ते गया। सो दोस्तों केड़े गया सीगा, हिमालय, हिमालय। ठीक है, हिमालय दे पर्वत ते गया सीगा। नैक्सट आजूगा, व्याह समय कुड़ी दे घर गाए जाण वाले गीतां नू, सॉरी किहदे घर, व्याह दे समय कुड़ी दे घर गाए जाण वाले गीतां नू घोड़ियां कहियां जांदियां हन। सो इहदा आंसर हैगा जी गलत, वह मुंडिया दे गाई जाती है, सुहाग गाई जाता कुड़ी ने। उस तो बाद आजूगा जी, डिजाइनेशन दा पंजाबी अनुवाद अहुदा है। सो इहदा आंसर सही आ जी। उस तो बाद आजू, आसमान नू पौड़ियाँ लाउणियां मुहावरा दा बनतर, ठीक है या गलत है? सो इहदा आंसर गलत है, इहदा इहदी जगह आऊगा आसमान नू टांकियां लाउणियां। हरनाक्ष नू मारन लई परमात्मा ने नरसिंह दा अवतार धारण करिया, सही है जी। नैक्सट आजूगा जी, अपना हरियाणी मालण हरियाणी भैने सुहाग गीत है। सो ये सही है जी, सुहाग चो लिता गया, सॉरी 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 गलता। हरियाणी मालन हरियाणी भैने अपनी घोड़ी है ना, सो ये अपने गलत है जी, ये आऊगा जी
ਇਹ ਹੈਗੀ ਆਪਣੀ ਘੋੜੀਆਂ 'ਚੋਂ। ਸੋ ਹੁਣ ਨੈਕਸਟ ਆਉਂਦਾ ਜੀ, ਹੇਠ ਲਿਖੇ ਪ੍ਰਸ਼ਨਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਠੀਕ ਹੈ, ਵਿਆਹ ਦੇ ਸਮੇਂ ਮੁੰਡੇ ਦੇ ਘਰ ਗਾਏ ਜਾਣ ਵਾਲੇ ਗੀਤਾਂ ਨੂੰ ਕੀ ਕਹਿੰਦੇ ਆ? ਠੀਕ ਹੈ, ਕੀ ਕਹਿੰਦੇ ਆ? ਘੋੜੀਆਂ। ਨੈਕਸਟ ਆਜੂਗਾ ਜੀ ਆਪਣਾ, ਪ੍ਰਹਿਲਾਦ ਲੋਕ ਕਥਾ ਦੀ ਵਨਗੀ ਹੈ, ਕਿਹਦੀ ਆ? ਠੀਕ ਆ, ਪ੍ਰਹਿਲਾਦ ਭਗਤ ਹੈਗੀ ਹੈ ਮਿੱਥ ਕਥਾ। ਮਿੱਥ ਕੀ ਹੁੰਦਾ ਵਾ? ਮਿੱਥ ਹੁੰਦਾ, ਹੋ ਵੀ ਸਕਦਾ ਨਹੀਂ ਵੀ ਹੋ ਸਕਦਾ। ਇਸ਼ਤਿਹਾਰ ਲਈ ਸਭ ਤੋਂ ਵਧੇਰੇ ਜ਼ਰੂਰੀ। ਠੀਕ ਹੈ, ਇਸ਼ਤਿਹਾਰ ਜਦੋਂ ਆਪਾਂ ਦਿੰਦੇ ਹਾਂ ਕੀ ਹੋਣਾ ਚਾਹੀਦਾ? ਸ਼ੋਰਟ ਹੋਣਾ ਚਾਹੀਦਾ। ਠੀਕ ਆ, ਮਤਲਬ ਸੰਖੇਪ 'ਚ ਹੋਣਾ ਚਾਹੀਦਾ, ਅਤੇ ਉਹ 'ਚ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਹੋਣੀ ਚਾਹੀਦੀ ਆ। ਸੋ ਇਹ 'ਚ ਆਜੂਗਾ ਜੀ ਈਡੀ। ਜਾਂ ਤੁਹਾਨੂੰ ਕੁਛ ਹੋਰ ਆਂਸਰ ਲੱਗ ਰਿਹਾ ਹੋਊਗਾ ਤਾਂ ਉਹ ਦੱਸ ਦਿਓ ਮੈਨੂੰ। ਏ ਅਤੇ ਬੀ, ਏ ਅਤੇ ਸੀ 'ਚ ਫਰਕ ਲੱਗ ਰਿਹਾ, ਬਸ ਆਹ ਦੋ 'ਚ ਆ ਮੈਨੂੰ ਡਾਊਟ, ਬਾਕੀ ਮੈਨੂੰ ਸੀ ਲੱਗ ਰਿਹਾ। ਨੀਲਕਮਲ ਕਥਾ ਦਾ ਮੁੱਖ ਪਾਤਰ ਕੌਣ ਹੈ? ਠੀਕ ਹੈ, ਨੀਲਕਮਲ ਜਿਹੜੀ ਪਰੀ ਕਥਾ, ਉਹਦਾ ਮੁੱਖ ਪਾਤਰ ਕੌਣ ਆ? ਸੌਦਾਗਰ। ਕਿਉਂਕਿ ਇੱਥੇ ਉਹਦੀ ਘਰ ਵਾਲੀ ਤਾਂ ਲਿਖੀ ਨਹੀਂ ਹੋਈ, ਨਹੀਂ ਤਾਂ ਉਹਦੀ ਘਰ ਵਾਲੀ ਜ਼ਿਆਦਾਤਰ ਆਈ ਹੋਈ ਆ। ਐਡਵਾਂਸ ਹੈ, ਐਡਵਾਂਸ ਦਾ ਮੀਨਿੰਗ ਕੀ ਆ? ਪੇਸ਼ਗੀ। ਠੀਕ ਹੈ, ਸੋ ਨੈਕਸਟ ਆਜੂ ਜੀ ਆਪਣਾ, ਨੈਕਸਟ ਆਜੂਗਾ ਜੀ ਆਪਣਾ ਕੁਐਸਚਨਸ, ਜਿਹੜੇ ਹੈਗੇ ਆ ਜੀ ਆਪਾਂ ਨੂੰ ਚਾਰ, ਜਿਨ੍ਹਾਂ 'ਚੋਂ ਆਪਾਂ ਨੂੰ ਦੋ ਕਰਨੇ ਆ। ਪਹਿਲਾ ਹੈਗਾ ਜੀ, ਦਈ ਦਈ ਵੇ ਬਾਬਲਾ, ਲੋਕ ਗੀਤ ਵਿੱਚ ਧੀ ਇੱਕ ਖੁਸ਼ਹਾਲ ਘਰ ਬਾਰੇ ਕੀ ਕਲਪਨਾ ਕਰਦੀ ਹੈ? ਦੂਸਰਾ ਹੈਗਾ, ਬੇਟੀ ਚੰਨਨ ਦੇ ਓਲੇ ਲੋਕ ਗੀਤ ਵਿੱਚ ਕਿਸ ਵਿਸ਼ੇ 'ਤੇ ਅਤੇ ਕਿਹੜੀਆਂ ਧਿਰਾਂ ਵਿਚਕਾਰ ਵਾਰਤਾਲਾਪ ਹੁੰਦੀ ਹੈ? ਨੈਕਸਟ ਹੈਗਾ ਜੀ, ਮੈਂ ਬਲਹਾਰੀ ਵੇ ਮਾਂ ਦਿਆ ਸੁਰਜਣਾ, ਘੋੜੀ ਵਿੱਚ ਵਿਆਹੇ ਜਾਣ ਵਾਲੇ ਮੁੰਡੇ ਦੀ ਸਿਫਤ ਕਿਵੇਂ ਕੀਤੀ ਗਈ ਹੈ? ਹਾਰੇ ਹਰਿਆਣੀ ਮਾਲਣ ਘੋੜੀ ਦੀ ਵਿਆਖਿਆ ਕਰੋ। ਚਲੋ ਦੇਖੀਏ। ਸੋ ਜਿਹੜਾ ਆਪਣਾ ਪਹਿਲਾ ਕੁਐਸਚਨ ਸੀ, ਦਈ ਵੇ ਬਾਬਲਾ ਸੁਹਾਗ ਵਿੱਚ ਕੁੜੀ ਇੱਕ ਖੁਸ਼ਹਾਲ ਘਰ ਬਾਰੇ ਕਲਪਨਾ। ਠੀਕ ਹੈ, ਇਸ ਸੁਹਾਗ ਵਿੱਚ ਕੁੜੀ ਚਾਹੁੰਦੀ ਹੈ ਕਿ ਉਸਦਾ ਸੁਹਾਗ ਘਰ ਰੱਜਿਆ ਪੁੱਜਿਆ ਅਤੇ ਖੁਸ਼ਹਾਲ ਹੋਵੇ। ਠੀਕ ਹੈ, ਉਸਦੇ ਘਰ ਵਿੱਚ 60-70 ਬੂਰੀਆਂ ਝੋਟੀਆਂ ਹੋਣ, ਘਰ ਵਿੱਚ ਬੈਠਾ ਦਰਜੀ ਲਗਾਤਾਰ ਰੇਸ਼ਮ ਦੇ ਕੱਪੜੇ ਤਿਆਰ ਕਰ ਰਿਹਾ ਹੋਵੇ, ਸੁਨਿਆਰ ਘਰ ਵਿੱਚ ਬੈਠਾ ਲਗਾਤਾਰ ਗਹਿਣੇ ਕਰ ਰਿਹਾ ਹੋਵੇ। ਠੀਕ ਹੈ, ਇਸ ਤਰ੍ਹਾਂ ਉਸ ਨੂੰ ਘਰ ਵਿੱਚ ਖੁਸ਼ੀਆਂ ਅਤੇ ਖਾਣ ਪੀਣ ਹੋਵੇ, ਪਹਿਨਣ ਅਤੇ ਸ਼ਿੰਗਾਰ ਦਾ ਸਮਾਨ ਦੀ ਕੋਈ ਕਮੀ ਨਾ ਹੋਵੇ। ਠੀਕ ਹੈ, ਸੋ ਇੰਨਾ ਕੁਛ ਉਹ ਪਾਲਦੀ ਸੀਗੀ। ਸੋ ਹੁਣ ਦੇਖਦੇ ਹਾਂ ਅਗਲਾ ਕੁਐਸਚਨ। ਵੈਸੇ ਇਹ ਕੁੜੀ ਬਹੁਤ ਉਹ ਆ, ਕਿਆ ਕਹਿੰਦੇ ਹੈ ਉਸੇ, ਲਾਲਚੀ। ਸੋ ਉਸ ਤੋਂ ਬਾਅਦ ਸੀਗੀ, ਬੇਟੀ ਚੰਨਨ ਦੇ ਓਲੇ ਲੋਕ ਗੀਤ ਵਿੱਚ ਕਿਸ ਦੋ ਧਿਰਾਂ ਦੇ ਵਿਚਕਾਰ ਗੱਲ ਹੋ ਰਹੀ ਹੈ? ਸੋ ਦੇਖ ਲਓ ਇੱਥੇ ਕੀ ਆ, ਇਸ ਲੋਕ ਗੀਤ ਵਿੱਚ ਬਾਪ ਦੁਆਰਾ ਧੀ ਦੀ ਲਈ ਢੁੰਡੇ ਜਾਣ ਵਾਲੇ ਵਰ ਦੇ ਵਿਸ਼ੇ ਉੱਤੇ ਵਾਰਤਾਲਾਪ ਹੁੰਦੀ ਹੈ। ਠੀਕ ਹੈ, ਇਸ ਵਿੱਚ ਵਾਰਤਾਲਾਪ ਵਿੱਚ ਕੋਈ ਇੱਕ ਧਿਰ ਧੀ ਹੈ ਅਤੇ ਦੂਜੀ ਧਿਰ ਬਾਪ ਹੈ। ਠੀਕ ਹੈ, ਸੋ ਹੁਣ ਕਰਦੇ ਨੈਕਸਟ। ਉਸ ਤੋਂ ਬਾਅਦ ਆਜੂਗਾ ਜੀ ਨੈਕਸਟ ਕੁਐਸਚਨ, ਮੈਂ ਬਲਹਾਰੀ ਵੇ ਮਾਂ ਦੇ ਸੁਰਜਣਾ, ਘੋੜੀ ਵਿੱਚ ਵਿਆਹੇ ਜਾਣ ਵਾਲੇ ਮੁੰਡੇ ਦੀ ਸਿਫਤ ਕਿਵੇਂ ਕੀਤੀ ਗਈ ਹੈ? ਸੋ ਦੇਖੋ, ਇਸ ਘੋੜੀ ਵਿੱਚ ਵਿਆਹੇ ਜਾਣ ਵਾਲੇ ਮੁੰਡੇ ਨੂੰ ਸਰਦਾਰਾਂ ਅਤੇ ਅਮੀਰਾਂ ਨਾਲ ਉੱਠਣ ਬੈਠਣ ਵਾਲਾ ਦੱਸ ਕੇ, ਉਸ ਨੂੰ ਨਵਾਬਾਂ ਦੇ ਘਰ ਵਿਆਹਿਆ ਜਾਣ ਵਾਲਾ ਦੱਸ ਕੇ, ਉਸ ਦੀ ਘੋੜੀ ਕਲਗੀ ਵਾਲੇ ਚੀਰੇ, ਚੰਬੇ, ਜੁਰਾਨੀਆਂ ਵਾਲੇ ਕੈਂਠੇ, ਤਣੀਆਂ ਵਾਲੇ ਪਹਿਰਾਵੇ ਅਤੇ ਤਿਲੇ ਵਾਲੀ ਜੁੱਤੀ ਦੀ ਪ੍ਰਸ਼ੰਸਾ ਕਰਕੇ ਉਸ ਦੀ ਸਿਫਤ ਕੀਤੀ ਗਈ ਆ। ਠੀਕ ਹੈ, ਨੈਕਸਟ ਸੀਗਾ ਜੀ, ਹਰਿਆ ਮਾਲਨ ਦੀ ਵਿਆਖਿਆ ਕਰੋ। ਇਹ ਆ, ਹਰਿਆ ਮਾਲਨ ਘੋੜੀ ਵਿੱਚ ਵਿਆਂਦੜ ਮੁੰਡਾ ਜਨਮ ਤੋਂ ਹੀ ਪਰਿਵਾਰ ਲਈ ਭਾਗਾਂ ਵਾਲਾ ਸੀ। ਉਸ ਦੇ ਜਨਮ ਨਾਲ ਘਰ ਹਰਿਆ ਭਰਿਆ ਅਤੇ ਭਾਗਾਂ ਵਾਲਾ ਬਣ ਗਿਆ। ਉਸਨੂੰ ਚੁੱਕਣ ਅਤੇ ਦਾਈਆਂ ਮਾਈਆਂ, ਜਿਨ੍ਹਾਂ ਨੇ ਉਹਨੂੰ ਪਾਲਣ ਅਤੇ ਖਿਡਾਉਣ ਲਈ ਦਾਈਆਂ ਮਾਈਆਂ ਸਨ, ਜਿਨ੍ਹਾਂ ਨੂੰ ਪਾਲਣ ਖਿਡਾਉਣ ਲਈ ਜੰਮਣ ਸਮੇਂ 5-5 ਰੁਪਏ ਵਧਾਈ ਵਜੋਂ ਦਿੱਤੇ ਗਏ। ਭੈਣਾਂ ਜੋ ਕਿ ਇਸ ਨੂੰ ਰੇਸ਼ਮ ਦੇ ਕੱਪੜੇ ਵਿੱਚ ਲਪੇਟ ਕੇ ਗੋਦੀ ਚੱਕਦੀਆਂ ਸਨ, ਉਹਨਾਂ ਨੂੰ ਰੇਸ਼ਮੀ ਤੇਵਰ ਭਾਵ ਕੇ ਸੋਨੇ ਦੀ ਕੀਮਤੀ ਕੱਪੜੇ ਤੋਹਫੇ ਵਜੋਂ ਦਿੱਤੇ ਗਏ। ਠੀਕ ਹੈ, ਸੋ ਹੁਣ ਦੇਖਦੇ ਹਾਂ ਨੈਕਸਟ। ਨੈਕਸਟ ਆਜੂਗਾ ਜੀ, ਕਿਸੇ ਇੱਕ ਕਥਾ ਦਾ ਸਾਰ ਆਪਣੇ ਸ਼ਬਦਾਂ ਵਿੱਚ ਲਿਖੋ। ਠੀਕ ਹੈ, ਸੋ ਕੀ ਆ, ਨੀਲਕਮਲ, ਪ੍ਰਹਿਲਾਦ ਭਗਤ। ਸੋ ਇਹਨਾਂ ਦੋਨਾਂ 'ਚੋਂ ਤੁਹਾਨੂੰ ਇੱਕ ਕਰਨੀ ਆ। ਦੋਸਤੋ, ਤੁਹਾਨੂੰ ਜਿਹੜਾ ਸਾਰ ਆ ਉਹ ਇੱਥੋਂ ਹੀ ਦੇਖ ਕੇ ਕਰਨਾ ਪੈਣਾ। ਠੀਕ ਹੈ, ਸੋ ਜਿੰਨਾ ਵੀ ਇਹ ਦਿੱਤਾ ਹੋਇਆ ਵਾ ਇਹਨੂੰ ਤੁਸੀਂ ਪੁਆਇੰਟ ਬਣਾ ਕੇ ਕਰਨੇ ਆ। ਠੀਕ ਹੈ, ਸੋ ਮੈਂ ਤੁਹਾਨੂੰ ਦੱਸ ਦਿੰਦਾ ਸੌਖਾ ਤਰੀਕਾ ਕੀ ਆ। ਵੈਸੇ ਗਾਈਡ ਗੂਡ 'ਚ ਹੋਊਗਾ ਤਾਂ ਬਾਕੀ ਪਤਾ ਨਹੀਂ, ਮੈਨੂੰ ਲੱਭਿਆ ਨਹੀਂ ਪੂਰੀ ਜਗ੍ਹਾ। ਠੀਕ ਹੈ, ਸੋ ਪਹਿਲਾਂ ਤੁਸੀਂ ਇਹ ਪੜ੍ਹ ਲੈਣਾ ਵਾ, ਫਿਰ ਇਹਨੂੰ ਜਿੰਨਾ ਤੁਸੀਂ ਛੋਟਾ ਕਰ ਸਕਦੇ ਹੋ ਕਰ ਸਕਦੇ ਹੋ, ਜਿਵੇਂ ਹਰਨਾਕਸ਼ ਅਤੇ ਪਰਨਾਕਸ਼ ਬੇਲਕੋਟ ਵਿੱਚ ਰਹਿੰਦੇ ਸੀਗੇ। ਠੀਕ ਹੈ, ਸੋ ਉੱਥੇ ਉਹਨਾਂ ਨੂੰ ਕੱਢ ਦਿੱਤਾ ਗਿਆ ਅਤੇ ਫਿਰ ਹਰਨਾਕਸ਼ ਬਹੁਤ ਬਲਵਾਨ ਸੀ। ਠੀਕ ਹੈ, ਉਹਨੇ ਆ ਕੇ ਧਰਤੀ 'ਤੇ ਰਾਜ ਕਰਨ ਲੱਗ ਗਿਆ। ਠੀਕ ਹੈ, ਫਿਰ ਉਹ ਜਿਹੜਾ ਦੂਸਰਾ ਭਰਾ ਸੀ ਉਹ ਮਰ ਗਿਆ। ਠੀਕ ਹੈ, ਅਤੇ ਇਹ ਡਰ ਗਿਆ ਕਿ ਇਹਨੂੰ ਮੌਤ ਤੋਂ ਡਰ ਲੱਗਦਾ ਸੀ, ਫਿਰ ਇਹਨੇ ਭਗਤੀ ਭੁਗਤੀ ਕੀਤੀ, ਫਿਰ ਆਹ ਵਰ ਮੰਗੇ। ਠੀਕ ਹੈ, ਸੋ ਇੱਦਾਂ ਤੁਸੀਂ ਪੁਆਇੰਟ ਬਣਾ ਲਿਓ, ਫਿਰ ਇਹਨੂੰ ਲਿਖ ਲਿਓ। ਠੀਕ ਹੈ,
ਅਤੇ ਆਹ ਸਾਰਾ ਤੁਸੀਂ ਦੇਖ ਲਓ, ਇਹ ਤੁਹਾਡੀ ਬੁੱਕ 'ਤੇ ਵੀ ਹੋਣਾ, ਇੱਥੋਂ ਪੜ੍ਹ ਲਿਓ ਅਤੇ ਇਹਨੂੰ ਜਿੰਨਾ ਛੋਟਾ ਹੋ ਸਕੇ ਤੁਸੀਂ ਕਰ ਲਿਓ, ਠੀਕ ਹੈ, ਜਿੰਨਾ ਛੋਟਾ ਹੋ ਸਕੇ ਕਰ ਲਿਓ। ਇੱਥੇ ਹੀ ਆਪਣਾ ਖਤਮ ਹੁੰਦਾ ਵਾ, ਅਤੇ ਉਸ ਤੋਂ ਬਾਅਦ ਹੈਗਾ ਜੀ ਨਲ ਅਤੇ ਦਮਯੰਤੀ, ਠੀਕ ਹੈ, ਸੋਰੀ ਨਲ ਅਤੇ ਦਮਯੰਤੀ ਨਹੀਂ ਸੀਗਾ, ਨੀਲਕਮਲ ਸੀਗਾ। ਨੀਲਕਮਲ ਇੱਕ ਜੀ ਹੈਗੀ ਆ, ਇਹਦੀ ਕਹਾਣੀ ਜਿਹੜੀ ਉਹ ਸੀਗੀ, ਉਹ ਤਾਂ ਤੁਹਾਨੂੰ ਪਤਾ ਹੀ ਹੋਊਗੀ, ਪ੍ਰਹਲਾਦ ਭਗਤ ਵਾਲੀ ਜੀ 'ਚ ਉਹਦੀ ਭੈਣ ਜਿਹੜੀ ਸੀਗੀ ਰਾਜੇ ਦੀ, ਉਹਨੂੰ ਜਲਾਉਂਦੀ ਹੁੰਦੀ ਆ। ਸੋ ਇਹ ਤੁਹਾਨੂੰ ਇੱਦਾਂ ਹੀ ਕਹਾਣੀ ਆ ਜਾਣੀ ਆ। ਨੀਲਕਮਲ, ਨੀਲਕਮਲ 'ਚ ਕੀ ਆ, ਉਹ ਸੌਦਾਗਰ ਵਾਲੀ ਆ, ਜਿਹੜੀ ਉਹਦੇ ਘਰ ਵਾਲਾ ਕਹਿੰਦਾ ਵਾ ਕਿ ਤੂੰ ਕਿਸੇ ਨਾਲ, ਤੈਨੂੰ ਕੁਛ ਹੋ ਗਿਆ, ਮੈਂ ਕਿਵੇਂ ਪਹਿਚਾਣੂੰਗਾ, ਘਰ ਵਾਲੀ ਕਹਿੰਦੀ। ਸੋ ਐਵੇਂ ਇਹ ਚੀਜ਼ਾਂ ਨੇ ਰਾਜੇ ਕੋਲ ਚਲ ਜਾਂਦੇ ਆ, ਰਾਜੇ ਨੂੰ ਉਹ ਤੰਗ ਕਰਦੀ ਆ। ਸੋ ਐਵੇਂ ਤੁਸੀਂ ਇੱਕ ਵਾਰ ਪੜ੍ਹ ਲਿਓ ਅਤੇ ਛੋਟੀ ਜਿੰਨੀ ਹੋ ਸਕੇ ਕਰ ਲਿਓ, ਠੀਕ ਹੈ। ਇੱਦਾਂ ਤੁਸੀਂ ਛੋਟੇ ਛੋਟੇ ਪੁਆਇੰਟ ਬਣਾ ਲੈਣੇ ਆ, ਜਿਹੜਾ ਜਿਵੇਂ ਆਹ ਇੱਕ ਪੈਰਾ ਦਿੱਤਾ ਹੋਇਆ, ਤੁਸੀਂ ਐਡਿਗ ਕਰ ਦਿਓ ਉਹ ਪੈਰਾ, ਠੀਕ ਹੈ, ਇੰਨਾ ਕੁ ਬਸ ਤੁਹਾਨੂੰ ਚਾਹੀਦਾ। ਅਤੇ ਉਸ ਤੋਂ ਬਾਅਦ ਆ ਜੂਗਾ ਜੀ ਆਪਣੀ ਲੈਟਰਸ, ਸੜਕ ਦੁਰਘਟਨਾਵਾਂ ਬਾਰੇ, ਜਾਂ ਫਿਰ ਲਿਖਣਾ ਜੀ ਅਸ਼ਲੀਲ ਗੀਤਾਂ ਦੀ ਸਮੱਸਿਆ ਬਾਰੇ ਅਖਬਾਰ ਦੇ ਸੰਪਾਦਕ ਨੂੰ ਪੱਤਰ। ਸੋ ਇੱਕ ਨੰਬਰ ਹੋਊਗਾ ਜਿਹੜਾ ਤੁਸੀਂ ਉੱਤੇ ਸੇਵਕ ਵਿਖੇ ਲਿਖਦੇ ਹੋ, ਅਤੇ ਜਿਹੜਾ ਵਿਚਕਾਰੇ ਜੋ ਤੁਸੀਂ ਸਾਰਾ ਕੁਛ ਲਿਖਣਾ ਉਹਦੇ 3 ਨੰਬਰ ਆ, ਅਤੇ ਐਂਡ 'ਤੇ ਜਿਹੜਾ ਤੁਸੀਂ ਲਿਖਣਾ ਵਿਸ਼ਵਾਸ ਪਾਤਰ ਵਗੈਰਾ ਉਹ 1 ਨੰਬਰ ਦਾ, ਟੋਟਲ ਹੋ ਗਏ 5 ਨੰਬਰ। ਸੋ ਚਲੋ ਕਰੀਏ ਸ਼ੁਰੂ। ਮੈਂ ਦੋਸਤੋ ਤੁਹਾਨੂੰ ਇੱਕ ਲੈਟਰ ਬਾਰੇ ਮੇਨ ਚੀਜ਼ ਦੱਸਣਾ ਚਾਹੁੰਦਾ, ਜਿਵੇਂ ਆਪਾਂ ਕੋਈ ਅਖਬਾਰ ਦੇ ਸੰਪਾਦਕ ਨੂੰ ਪੱਤਰ ਲਿਖ ਰਹੇ ਹਾਂ, ਸੋ ਇਹਦਾ ਜਿਹੜੀ ਅਖਬਾਰ ਆ ਉਹਦਾ ਸ਼ਹਿਰ ਤੁਸੀਂ ਉਹੀ ਲਿਖਣਾ, ਕਿਉਂਕਿ ਜਿਹੜੀ ਰੋਜ਼ਾਨਾ ਚੜ੍ਹਦੀ ਕਲਾ ਇਹ ਪਟਿਆਲੇ 'ਚ ਹੀ ਮਿਲਦੀ ਹੈ ਅਤੇ ਹੋਰ ਕਿਤੇ ਨਹੀਂ ਮਿਲਦੀ। ਬਟ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਚੀਜ਼ ਕਹਿਣਾ ਚਾਹੁੰਦਾ, ਸਭ ਤੋਂ ਸੌਖਾ ਯਾਦ ਕਰ ਲਓ ਰੋਜ਼ਾਨਾ ਜੀਤ, ਠੀਕ ਹੈ, ਰੋਜ਼ਾਨਾ ਜੀਤ ਹੀ ਲਿਖਿਓ ਸਾਰਿਆਂ 'ਚ, ਅਤੇ ਜਲੰਧਰ ਯਾਦ ਕਰ ਲਓ ਉਹਦਾ ਸ਼ਹਿਰ ਆ, ਰੋਜ਼ਾਨਾ ਜੀਤ ਜਲੰਧਰ। ਸੋ ਹੁਣ ਆਪਾਂ ਕਰਦੇ ਹਾਂ ਸ਼ੁਰੂ, ਸੇਵਾ ਵਿਖੇ, ਠੀਕ ਹੈ, ਸੰਪਾਦਕ ਜੀ ਲਿਖ ਕੇ, ਫਿਰ ਅਖਬਾਰ ਦਾ ਨਾਂ ਲਿਖ ਕੇ, ਫਿਰ ਸ਼ਹਿਰ ਦਾ ਨਾਂ ਲਿਖ ਕੇ, ਫਿਰ ਵਿਸ਼ਾ ਲਿਖ ਦੇਣਾ ਵਾ ਜਿਹੜਾ ਵਈਆ, ਫਿਰ ਸ਼੍ਰੀਮਾਨ ਜੀ, ਫਿਰ ਜੋ ਵੀ ਇੱਕ ਵਾਰ ਤੁਸੀਂ ਆਹ ਪੜ੍ਹ ਲੈਣਾ ਵਾ, ਜੋ ਤੁਹਾਡੇ ਦਿਮਾਗ 'ਚ ਆਵੇ ਓਨਾ ਕੁ ਬਣਾ ਲੈਣਾ, ਬਸ ਤੁਹਾਨੂੰ ਇੱਕ ਜਿਹੜੀ ਤੁਹਾਡੀ ਸ਼ੀਟ ਆ ਉਹ ਇੱਕ 'ਚ ਆ ਜਾਏ, ਇਹ ਇੰਨਾ ਵੱਡਾ ਤੁਸੀਂ ਲਿਖਣਾ ਵਾ, ਠੀਕ ਹੈ। ਸੋ ਤੁਹਾਨੂੰ ਮਿਲ ਜਾਣਗੇ ਜਿੰਨੇ ਕੁ ਮਿਲਣੇ ਆ, 5 ਕੁ ਨੰਬਰ। ਧੰਨਵਾਦ ਸਾਹਿਤ ਐਂਡ 'ਤੇ, ਠੀਕ ਹੈ। ਸੋ ਦੇਖ ਲਓ ਕੀ ਹੈ ਇਹਦੇ ਵਿੱਚ, ਦੁਰਘਟਨਾਵਾਂ ਬਾਰੇ ਲੈ ਕੇ ਆ ਇੱਕ ਦੱਸੀ ਹੋਈ ਹੈ ਦੁਰਘਟਨਾ, ਉਹ ਤੁਸੀਂ ਪੜ੍ਹ ਲਿਓ, ਠੀਕ ਹੈ, ਤੁਸੀਂ ਆਪਣੇ ਵੱਲੋਂ ਬਣਾ ਦਿਓ ਫਿਰ ਉਹ। ਤੁਹਾਡਾ ਪਾਠਕ ਜਗਤਾਰ ਸਿੰਘ, ਮਕਾਨ ਨੰਬਰ ਵੀ ਲਿਖ ਦਿਓ, ਵਾਰਡ ਨੰਬਰ ਵੀ ਲਿਖ ਦਿਓ, ਖਰੜ, ਸਾਹਿਬਜ਼ਾਦਾ ਅਜੀਤ ਸਿੰਘ, ਇੱਥੇ ਲਿਖਤੀ ਆਪਾਂ ਮਿੱਤੀ, ਠੀਕ ਹੈ। ਸੋ ਇਹ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਅਤੇ ਹੁਣ ਕਰਦੇ ਹਾਂ ਜੀ ਨੈਕਸਟ, ਨੈਕਸਟ ਸੀਗੀ ਆਪਣੀ ਅਸ਼ਲੀਲ ਗੀਤਾਂ ਬਾਰੇ। ਅਸ਼ਲੀਲ ਗੀਤ ਫਿਰ ਤੁਸੀਂ ਇੱਥੇ ਦੇਖ ਲਓ, ਉਹੀ ਅਖਬਾਰਾਂ ਬਦਲਦੀਆਂ ਜਾਂਦੀਆਂ। ਸੇਵਾ ਵਿਖੇ ਰੋਜ਼ਾਨਾ ਜੀਤ ਜਲੰਧਰ ਲਿਖ ਕੇ, ਵਿਸ਼ਾ ਗੀਤਾਂ ਦੀ ਸਮੱਸਿਆ ਬਾਰੇ, ਅਸ਼ਲੀਲ ਗੀਤਾਂ ਦੀ ਸਮੱਸਿਆ ਬਾਰੇ, ਠੀਕ ਹੈ। ਸੋ ਇੱਦਾਂ ਅਸ਼ਲੀਲ ਗੀਤਾਂ ਬਾਰੇ ਜੋ ਇਹ 'ਤੇ ਲਿਖਿਆ ਹੋਇਆ ਇੱਕ ਵਾਰ ਤੁਸੀਂ ਪੜ੍ਹ ਲਿਓ ਅਤੇ ਦੇਖ ਲਿਓ। ਫਿਰ ਐਂਡ 'ਤੇ ਧੰਨਵਾਦ ਸਾਹਿਤ ਆਪ ਦਾ ਸੁਭਜਿੰਗ ਤੱਕ, ਜਾਂ ਤੁਸੀਂ ਉਹੀ ਲਿਖ ਸਕਦੇ ਹੋ ਜੋ 1 'ਤੇ ਲਿਖੀ ਹੋਈ ਹੈ, ਦਰਸ਼ਨ ਸਿੰਘ ਪਿੰਡ ਅਤੇ ਡਾਕਖਾਨਾ ਲਹਿਲ ਕਲਾਂ ਜ਼ਿਲ੍ਹਾ ਸੰਗਰੂਰ, ਠੀਕ ਹੈ, ਤੁਸੀਂ ਆਹ ਦੇਖ ਲਿਓ। ਹੁਣ ਆਪਾਂ ਕਰਦੇ ਹਾਂ ਜੀ ਨੈਕਸਟ, ਇਹ ਬੇਦਖਲੀਲੀ ਇਸ਼ਤਿਹਾਰ ਆ, ਮੈਂ ਆਪਣੇ ਸਪੁੱਤਰ ਰਜਿੰਦਰ ਸਿੰਘ ਅਤੇ ਨੂੰਹ ਪਰਮਜੀਤ ਕੌਰ, ਜੇ ਮੇਰੇ ਕਹਿਣੇ ਤੋਂ ਬਾਹਰ ਹਨ, ਮਤਲਬ ਇਹ ਮੇਰੇ ਕਹਿਣ ਤੋਂ ਬਾਹਰ ਨੇ, ਆਪਣੀ ਹਰ ਕਿਸਮ ਦੀ ਚਾਲ ਅਤੇ ਅਚਲ ਜਾਇਦਾਦ ਤੋਂ ਬੇਦਖਲ ਕਰਦਾ। ਬਹੁਤ ਸੌਖਾ, ਕੋਈ ਵੀ ਸਪੁੱਤਰ ਦਾ ਅਤੇ ਉਹਦੀ ਕਾਨੂੰਨ ਦਾ ਨਾਂ ਲਿਖ ਕੇ ਇੱਥੇ ਲਿਖ ਦੇਣਾ, ਮੇਰੇ ਕਹਿਣੇ ਤੋਂ ਬਾਹਰ ਆ ਅਤੇ ਫਿਰ ਜਾਇਦਾਦ ਤੋਂ ਬੇਦਖਲ ਕਰਦਾ ਹਾਂ, ਅੱਜ ਤੋਂ ਬਾਅਦ ਇਹ ਇਹਨਾਂ ਦਾ ਮੇਰੇ ਨਾਲ ਕੋਈ ਲੈਣ ਦੇਣ ਅਤੇ ਕੋਈ ਜ਼ਿੰਮੇਵਾਰੀ ਨਹੀਂ ਹੋਵੇਗੀ। ਹਰਕੀਰਤ ਸਿੰਘ ਸਪੁੱਤਰ ਮੱਖਣ ਸਿੰਘ, ਠੀਕ ਹੈ, ਫਿਰ ਆਪਣਾ ਨਾਂ ਲਿਖ ਕੇ, ਮਤਲਬ ਜੋ ਤੁਸੀਂ ਪੱਤਰ ਲਿਖ ਰਹੇ ਹੋ, ਠੀਕ ਹੈ, ਡਾਕ ਪਿੰਡ ਅਤੇ ਡਾਕ ਬੈਲੀਗਣਾ ਜ਼ਿਲ੍ਹਾ ਮਾਨਸਾ, ਠੀਕ ਹੈ, ਇਹਦੇ ਵੀ ਇਸ਼ਤਿਹਾਰ ਬਣਦੇ ਆ ਯਾਰ, ਮੈਨੂੰ ਪਤਾ ਹੀ ਨਹੀਂ ਸੀ। ਹੁਣ ਆਪਾਂ ਕਰਦੇ ਹਾਂ ਜੀ ਨੈਕਸਟ, ਤੋਂ ਉਸ ਤੋਂ ਬਾਅਦ ਹੈਗਾ ਜੀ 42 ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਠੀਕ ਹੈ, ਕੋਈ ਵੀ ਇੱਕ ਲਾਈਨ ਜੋ ਵੀ ਤੁਹਾਡੇ, ਭਾਵੇਂ ਕੋਈ ਕਾਰਡ ਚੱਕ ਲਿਓ ਯਾਰ ਆਪਣਾ, ਉਹ 'ਚ ਦੇਖ ਲਿਓ ਕੀ ਲਾਈਨ ਆ। ਸਰਦਾਰਨੀ ਅਤੇ ਸਰਦਾਰ ਦਰਦਾਰ ਸਿੰਘ, ਇੱਥੇ ਕੋਈ ਵਧੀਆ ਜੀ ਜਾਤ ਲਾ ਲਿਓ ਛੋਟੀ ਜੀ, ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਨ ਕਿ ਉਹਨਾਂ ਦੇ ਸਪੁੱਤਰ ਕਾਕਾ ਮਨਦੀਪ ਸਿੰਘ ਸ਼ੁਭ, ਵਿਆਹ ਬੀਬੀ ਕੁਲਵਿੰਦਰ ਕੌਰ ਸਪੁੱਤਰੀ ਭੋਲਾ ਸਿੰਘ ਵਾਸੀ ਤਲਵੰਡੀ ਸਾਬੋ ਬਠਿੰਡਾ ਨਾਲ ਨਿਯਤ ਹੋਇਆ ਹੈ। ਸੋ ਆਪ ਜੀ ਨੇ ਇਹ ਖੁਸ਼ੀਆਂ ਭਰੇ ਮੌਕੇ ਰੁੱਝੀਆਂ, ਠੀਕ ਹੈ, ਵਕਤ ਕੱਢ ਕੇ ਆਉਣਾ ਵਾ, ਪਰਿਵਾਰ ਸਮੇਤ ਆਉਣਾ, ਦਰਸ਼ਨ ਦੇਣੇ ਆ, ਫਿਰ ਪ੍ਰੋਗਰਾਮ ਜਿਵੇਂ ਤੁਹਾਨੂੰ ਕਾਰਡ ਆਉਂਦਾ ਹੁੰਦਾ ਵਿਆਹ ਵਾਲਾ ਉਵੇਂ ਹੀ ਲਿਖ ਦੇਣਾ ਵਾ, ਸਧਾਰਨ ਪਾਠ 10 ਵਜੇ ਡੇਟ ਲਿਖ ਕੇ ਨਾ, ਫਿਰ ਸ਼ਗਨ ਕਦੋਂ ਪੈਣੇ ਆ 8 ਵਜੇ, ਫਿਰ ਚਾਹ ਪਾਰਟੀ 9 ਵਜੇ ਆ, 11 ਵਜੇ,
ठीक है, फिर वानगी बरात, ठीक है, अगले दिन बरात आ, जागो तो लिखी नहीं यार इन्होंने, रवानगी बरात 9 बजे सवेरे, तुसी जागो जुगू भी लिख दियो, ठीक है, उड़ीकन वान समूह परिवार, फिर नंबर लिखा हुआ, ठीक है। सो हुण आपां जी करदे नैक्सट, उस तो बाद आ जूगा जी पैरा रचना, जो कि 150 शब्दों की होगी, ठीक है। सो पैरा रचना हैगा जी घर ते रुख, हस्पताल, सफ़र करना, ये तीन ने, चलो देखिए 4 नंबर का होगा ये। सो इन्ना कुछ है नहीं है, सो देखते हैं। मैं तुसी इत्थे देख सकते हो घर ते रुख, घर एक रुख वांगा, ठीक है, वधदा फुलदा रहिंदा वा, ठीक है, जिहनू पानी पूनी ना दो उही सिस्टम है, ठीक है, सारा तुसी ये सारा कुछ देख लियो ते फिर अपने वल्लों बना लियो, ठीक है। सो उस तो बाद आजूगा जी सफ़र करना, इस धरती दूर दूर तक जाके वेखन की लालसा मनुख विचों मुढ़ों ही रही है, ठीक है। सो ये सफ़र करन बारे आ, ये तुसी देख लियो चाजना, पढ़ लियो जो भी ये च पॉइंट है, तो फिर अपने वल्लों बना दियो। फिर आजूगा जी अपना हस्पताल, हस्पताल जाने दे ना तो डरन की लोड़ नहीं, हस्पताल साडे रोगों नू, मतलब ये हस्पताल की तारीफ की हुई है इस ये वाले च, तुसी पढ़ लियो, ठीक है। तो नैक्सट देखो, सहूलत आवाजाई लई सड़कां ते रेल मार्गां, इहो जी चीज़ां लिखियां होईयां, सो ये तुसी चैकआउट कर लियो। तो हुण आपां करदे हां जी नैक्सट, आ देखो किवें फिरदी पई आ विच, सो हुण करदे हां जी नैक्सट। तो जी उस तो बाद आजूगा जी कोई 3 मुहावरे करने हैं, ठीक है। सो अपने दिते हुए आ, तो उग सुग होनी पहला हैगा मुहावरा, उस तो बाद हैगा कसवटी उपर लाउणा, ठीक है, उस तो बाद हैगा जी हवा दे घोड़े सवार होना, अपने अगे कंडे बीजना, अपने तरशक तीर होना। चलो करिए 6 नंबर का होगा, चलो करते हैं शुरू। जिवें तुसी आंसर देख सकते हो, उग सुग मिलनी, उग सुग मिलनी मतलब पता लगना, ठीक है। सो इत्थे तुसी बड़े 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 लिखे हुए, तुसी अपने वालों बना सकते हो, जिवें मेरे चाचा जी गुम गए सीगे 4-5 साल पहला, तो अज उन्हां दी उग सुग मिली, ठीक है। सो नैक्सट देख लेने, अपने अगे कंडा बीजना, ठीक है। सो अजे काम करने जिन्हों का सिट्टा माड़ा हो, ठीक है, अपने अगे कंडे बीजना, मतलब उसने उसकी तरक्की अगे आदि यही सौखा, चलो तरक्की की आड़ हेठ वातावरण प्रदूषित करके मनुख ने अपने अगे कंडे बीज ले। उस तो बाद है जी अपने तर्शक विच तीर होना, ठीक है, अपने कोल समर्था होनी, हिम्मत होनी, ठीक है। तुसी लिख सकते हो रांझे कोल अपने तर्शक विच तीर सन, ठीक है। नैक्सट आ जाऊगा जी हवा दे घोड़े सवार होना, ठीक है, हैंकड़ विच रहना, ठीक है, मतलब हवा फुकरी च आ गए, हवा दे घोड़े सवार होना। राजू ने पहलवान नू ओ देती, लिख सकते हो राजू ने पहलवान नू चुनौती दिती कि आ जा मेरे नाल कुश्ती कर, ऐदा ही तुसी अपने वल्लों बना लियो, बस ये तो गप मारी मैं। कसवटी उपर लाउणा, कसवटी मतलब परखना, ठीक है, परखना नू तुसी किवें बना सकते हो, दोस्तां ते रिश्तेदारां दे तुहाडे लई कसवटी उत्ते लगन दा ओह समां हुंदा है जदों विपता पैंदी है, सौखे दे समें विच तां सारे दोस्त अते रिश्तेदार चंगे हुंदे हन, ठीक है। सो ये बिल्कुल राइट गल आ, तालियां होनियां चाहीदियां वा। तो इत्थे ही अपना सारा पेपर कंप्लीट हुंदा वा, जे वीडियो वाली लगी हुई तो लाइक कर दिओ, चैनल कर दिओ सबसक्राइब, नैक्सट पेपर अपना जरूर कमेंट कर दो।